ਜਾਂ ਵੀ ਤੈਨੂੰ ਲੱਗਾ ਬੁਰਾ ਲੱਗਦਾ ਨਾ, ਸਮਾਨ ਗਹਿਣਾ ਗੱਡਾ ਪੈਸਾ ਸਾਰੇ ਇਕੱਠੇ ਕਰ ਲਈ, ਬਸ ਸਾਰਾ ਪ੍ਰਬੰਧ ਅਸੀਂ ਆਪਣੇ ਆਪ ਕਰਦੇ, ਤੂੰ ਘਬਰਾਈ ਨਾ ਪੂਰਾ ਵੀ ਇਹ ਸਾਡੀ ਕੰਮ ਸਾਰਾ, ਠੀਕ ਹੈ, ਘਬਰਾਉਣਾ ਨਹੀਂ ਜਮਾ, ਬਸ ਫਿਰ ਦੇਖ ਫੱਟੇ ਚੱਕਦੇ ਆਪਾਂ ਪੈਸੇ ਪੈਸੇ। ਉਹ ਲੈ ਬਈ ਸਾਂਭ, ਦੇਖ ਲੈ, ਲੈ ਸਾਂਭ ਆਪਣਾ ਮਾਲ, ਬਈ ਤੂੰ ਵੀ ਕੀ ਯਾਦ ਰੱਖੇਗਾ, ਚਰਨੇ ਨੇ ਚੜਾਤੀ ਗੁੱਡੀ ਤੇਰੀ। ਹਾਂ ਲੈ, ਮੈਨੂੰ ਵੀ ਦੱਸ ਲੈਣ ਦੇ ਪਿੰਡ ਵਾਲਿਆਂ ਨੂੰ। ਵਾਹ ਓਏ ਰੱਬਾ, ਦੱਸ ਲੈ। ਉਹ ਪਿੰਡ ਵਾਲਿਓ, ਆ ਹੋ ਗਿਆ ਨੇਕੇ ਦਾ ਵਿਆਹ, ਅੱਜ ਰੌਣਕਾਂ ਲਾਤੀਆਂ ਜਿਵੇਂ, ਧੰਨ ਭਾਗ ਤੁਹਾਡੇ। ਲੈ ਆ ਫੜਾਓ ਪੱਲਾ ਜੀ ਫਿਰ। ਓਏ ਫੜਾ, ਓਏ ਆ ਜਾ ਕੁੜੀਏ, ਸੰਗੀ ਕਿਉਂ ਜਾਂਦੀ ਹੈ, ਲੈ ਵੀ ਫੜ ਨੇਕ ਸੇ। ਲਿਆ ਬਾਈ, ਅੱਜ ਤੋਂ ਬਿਮਲਾ ਤੇਰੀ ਤੇ ਤੂੰ ਬਿਮਲਾ। ਚੱਲ ਸ਼ੁਕਰ ਹੈ ਰੱਬ ਦਾ, ਆ ਜਾ। ਆਏ ਹੋਏ ਰੱਬਾ, ਸ਼ੁਕਰ ਹੈ ਤੇਰਾ, ਉਹ ਜਨਾਨੀ ਤਾਂ ਦਿੱਤੀ ਆ, ਨੀਰਾ ਚੰਨ ਦਾ ਟੁਕੜਾ। ਆਏ ਹੋਏ, ਉਹ ਅੱਜ ਤਾਂ ਛੜੇ ਦੀ ਕੁੱਲੀ ਨੂੰ ਭਾਗ ਲਾ ਤੇ ਉਹ ਰੱਬਾ ਤਾਂ। ਆ ਜਾਓ ਆ ਜਾਓ ਜੀ ਆ ਜਾਓ, ਮੈਂ ਤਾਂ ਨਾ ਤੁਹਾਨੂੰ ਫੁੱਲਾਂ ਵਾਂਗੂ ਸਾਂਭ ਸਾਂਭ ਰੱਖਿਆ ਕਰੂੰ। ਉਹ ਕੀ ਹੋਇਆ, ਸਵੇਰ ਦੀ ਨਾ ਚਾਹ ਨਾ ਰੋਟੀ ਨਾ ਪਾਣੀ ਯਾਰ, ਭੁੱਖ ਲੱਗੀ, ਰੋਟੀ ਦਾ ਖਵਾ ਦੇ। ਤੂੰ ਤਾਂ ਐਵੇਂ ਦੁਖੀ ਹੋਈ ਜਾਂਦੀ ਆ, ਕੁਛ ਨਹੀਂ ਹੁੰਦਾ, ਮੈਂ ਕਹਿਤਾ ਤੈਨੂੰ। ਉਹ ਬਸ ਸਭ ਠੀਕ ਹੋ ਜਾਊਗਾ, ਮੈਂ ਆਪੇ ਦੇਖ ਲੂੰਗਾ, ਤੂੰ ਯਾਰ ਇੰਨਾ ਨਾਰਾਜ਼ ਨਾ ਹੋਇਆ ਕਰ। ਇਹ ਭਾਬੀ, ਉਹ ਜੇ ਸ਼ਗਨ ਨਹੀਂ ਮਨਾਉਣੇ ਦੀ ਘੱਟੋ ਘੱਟ ਹੱਸ ਕੇ ਦਾ ਵੇਖ ਲੈਂਦੇ। ਆਹ ਦੇਖ ਲਓ ਬੀਬਲਾ ਜੀ, ਆਹ ਆਪਣਾ ਘਰ, ਉਹ ਮੱਝਾਂ ਵਾਲਾ ਬਾੜਾ, ਆਹ ਤੇਰੇ ਨਹਾਉਣ ਲਈ ਗੁਸਲਖਾਨਾ, ਅਤੇ ਆਹ ਆਪਣੀ ਰਸੋਈ, ਆਹ ਸਾਰਾ ਕੁਛ ਤੇਰਾ, ਜ਼ਮੀਨ ਤੇਰੀ, ਅਤੇ ਅੱਜ ਤੋਂ ਬਾਅਦ ਮੈਂ ਵੀ ਤੇਰਾ। ਚੱਲ ਆ ਜਾਓ ਸ਼ੈਨ ਕਕਸ਼ ਚੱਲਦੇ ਹਾਂ, ਚੱਲ ਜਿਹੜਾ ਮੱਚਦਾ ਮੱਚੀ ਜਾਣ ਦੇ, ਆਪਾਂ ਤਾਂ ਲਈਏ ਨਜ਼ਾਰੇ। ਹਾਏ ਹੋਏ ਰੱਬਾ, ਧੰਨਵਾਦ ਆ ਤੇਰਾ, ਜਿਹੜੀ ਛੜੇ ਦੀ ਸੁਣ ਲਈ। ਮੈਂ ਕਦੋਂ ਡਾਇਆ ਪੈਰ ਤੇਰੇ, ਇਹਨੂੰ ਨੇ ਮੁਝੇ ਜਾਣ ਬੁੱਝ ਕਰ ਗਿਰਾਇਆ, ਮੈਂ ਤੇਰੇ ਮੂੰਹ ਚ ਤੱਤਾ ਚਿਮਟਾ ਦੇ ਦੇਣਾ ਚਾਹੇ ਹੁਣ ਬੋਲੀ ਤਾਂ। ਓ ਛਿੰਦਿਆ, ਆ ਸਮਝਾ ਲੈ ਆਪਣੀ ਤੀਵੀ ਨੂੰ, ਫੇਰ ਕਹੇਗਾ ਤੀਵੀ ਕੁੱਟਦੀ। ਚੱਲ ਬੀਬਲਾ, ਆਪਾਂ ਇਹਨਾਂ ਡੰਗਰਾਂ ਦੇ ਮੂੰਹ ਨਹੀਂ ਲੱਗਣਾ। ਹਾਂ ਹਾਂ ਲੈ ਜਾ ਭਾਈ ਜੀ, ਸੰਦੂਕ ਚ ਬੰਦ ਕਰ ਲਾ ਮੋਰਨੀ ਨੂੰ, ਆਈ ਭਈਆ ਰਾਣੀ। ਠਹਿਰ ਭਈਆ ਰਾਣੀ ਬੋਲਦੀ, ਤੁਝੇ ਤਾਂ ਮੈਂ ਬਤਾਤੀ ਹੂੰ। ਛੱਡੋ ਕਰਤਾਰੋ, ਛੱਡੋ ਉੱਪਰ, ਛੱਡ ਵੀ ਮੈਨੂੰ ਪਰਾ ਜਾਣ ਦੇ, ਕਰਤਾਰੋ ਹਟ ਜਾ, ਛੱਡ ਦੇ ਉੱਚਾ ਕਰਤਾਰੋ, ਉਹ ਤੂੰ ਲੈ ਜਾ ਆਪਣੀ ਚੰਦ ਤੋਂ ਸਿਰ, ਉਹ ਤੇਰਾ ਕਾਣਾ ਸਾ ਦਿਆ ਕੰਦੇ ਲੋਕ, ਸਾਬ ਕੇ ਰੱਖ ਆਪਣੀ ਨੂੰ, ਮੇਰਾ ਫੇਰ ਰਸੇ ਸੁਣ ਲੈ, ਤੇਰੀ ਨੂੰ ਅੰਦਰ ਲੈ ਜਾ, ਨੂੰ ਤੂੰ ਜਰਾ ਛੋੜ, ਕਦੇ ਦੱਸਦੀ ਹਾਂ ਮੈਂ, ਛੋੜ ਦੇ ਤੇਰਾ ਖੜ ਜਾ, ਬਾਹਰ ਛੋੜ ਦੇ, ਮੈਂ ਬਤਾਤੀ ਹੂੰ ਕੁੱਤੀਆ ਕੋ, ਆਰਾਮ ਜਾਨੀ ਲੈ ਜਾ ਤੇਰਾ, ਨੂੰ ਤੂੰ ਬਾਹਰ ਛੋੜੋ ਮੁਝੇ, ਕਹਾਂ ਫਸਾ ਦਿਆ ਕੰਦੇ ਲੋਗੋ ਮੈਂ ਮੁਝੇ, ਸਾਲਾ ਤੂੰ ਤਾਂ ਮੇਰੀ ਤੀਮੀ ਜਰੀ ਨਹੀਂ ਜਾਂਦੀ ਨਾ, ਬੈਠ ਲੈ ਮਸਾ ਮਸਾ, ਮੈਨੂੰ ਤੀਮੀ ਜੁੜੀ ਆ, ਸਾਲੇ ਕਹੀਂ ਇਹਨੂੰ ਵੀ ਕੱਢਣ ਨੂੰ ਫਿਰਦੇ ਨੇ, ਬੋਲਾਂ ਨਾ ਇੱਕ ਵਾਰ ਛੋੜ ਦੋ ਮੁਝੇ,
ਤੂੰ ਲੈ ਜਾ ਆਪਣੀ ਹੂਰ ਨੂੰ ਅੰਦਰ ਕਰਤਾਰੋ ਚੁੱਪ ਕਰ ਕਮਟ ਖੜਦਾ ਆਈ ਵੜੀ ਸ਼ਿਕਾਰਨੀ ਇਦਾਂ ਰੱਖ ਦੋ ਮੈਂ ਬਚਾ ਚੁੱਲਾ ਪਾਲੀ ਰਾਮ ਜਾਦੀ ਮੈਂ ਤੇਰਾ ਚੀਰ ਕਰ ਦੂੰਗੀ ਤੂੰ ਸਾਰੇ ਜ਼ਮੀਨ ਦੇ ਲਾਲਚੀ ਮੈਂ ਕਿਹਾ ਤੂੰ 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 ਛੱਡ ਦੂੰਗੀ ਨਹੀਂ ਸਰਦਾਰ ਜੀ ਓਏ ਅੰਦਰ ਲੈ ਜਾ ਇਹਨੂੰ ਤੂੰ ਮਾਰ ਕੇ ਛੋੜੂਗੀ ਸਰਦਾਰ ਜੀ ਅੰਦਰ ਦੀ ਆਪ ਕੋ ਤੂੰ ਛੱਡਦੀ ਤੂੰ ਚੱਲ ਹੋਰ ਕੰਮ ਭਈਆ ਰਾਣੀ ਮੈਂ ਨਹੀਂ ਛੱਡਦੀ ਕਮਲੇ ਹੋਏ ਹੋ ਸਾਰੇ ਉਹ ਛਿੰਦਿਆ ਉਹ ਬਾਹਰ ਨਿਕਲ ਓਏ ਵੱਡਾ ਆਇਆ ਸਾਲਾ ਓਏ ਮਸਾ ਤਾਂ ਮੈਨੂੰ ਤੀਵੀਂ ਜੁੜੀਆ ਹੈਂ ਉਹ ਤੁਸੀਂ ਉਹਨੂੰ ਮਾਰਨ ਨੂੰ ਫਿਰਦੇ ਹੋ ਅਲੇ ਜ਼ਮੀਨ ਦੇ ਲਾਲਚੀ ਭੁੱਖੇ ਕਿਸੇ ਥਾਂ ਦੇ ਨਿਕਲ ਬਾਹਰ ਬੜਿਆ ਸਾਲਾ ਹੁਣ ਤੀਵੀਂ ਦੀ ਕੁੱਛੜ 'ਚ ਉਹ ਬਾਈ ਤੂੰ ਵੱਡਾ ਮੇਰੇ ਤੋਂ ਤਾਂ ਤੇਰੀ ਇੱਜ਼ਤ ਕਰਦਾ ਇਹਨੇ ਸਮਝੀ ਮੈਂ ਡਰਦਾ ਤੇਰੇ ਤੋਂ ਤੀਵੀਂ ਉਹ ਲਿਆਂਦੀ ਆ ਉਹ ਜਹਾਜ਼ ਤਾਂ ਹੀ ਲਿਆਂਦਾ ਇੱਜ਼ਤ ਕਰਦਾ ਉਹ ਜੇ ਛੋਟਾ ਤਾਂ ਛੋਟਾ ਬਣ ਕੇ ਰਹਿ ਵੱਡਾ ਆਇਆ ਇੱਜ਼ਤ ਕਰਨ ਵਾਲਾ ਮੈਨੂੰ ਨਹੀਂ ਲੋੜ ਤੇਰੀ ਇੱਜ਼ਤ ਉੱਜਤ ਦੀ ਨਹੀਂ ਤਾਂ ਨਾ ਜੇ ਮੇਰੀ ਤੀਵੀਂ ਨੂੰ ਕੁਛ ਬੋਲੇ ਨਾ ਆ ਮੈਥੋਂ ਬੁਰਾ ਕੋਈ ਨਹੀਂ ਜੇ ਬੋਲੂਗੀ ਮੂਰੇ ਤਾਂ ਖਾਊਗੀ ਥਾਪੜੇ ਆ ਲੈ ਕੇ ਦੇਖਿਓ ਹੁਣ ਜ਼ਮੀਨ ਆ ਤੁਹਾਡੀ ਹਿੱਕ ਤੇ ਲਾਤਾ ਬਰੋਟਾ ਤਾਂ ਦੇਖੀ ਜਾਊਗੀ ਫਿਰ ਦੇਖੀ ਫਿਰ ਮੈਨੂੰ ਤੂੰ ਵੱਡਾ ਆ ਪੰਜਾਬੀ ਤੀਵੀਂ ਵਾਲਾ ਘਰ ਝੁਕਦਾ ਪੈਰਾ ਆ ਗਿਆ ਭਾਈ ਕੋਈ ਨਹੀਂ ਬਚਣਾ ਧਰਤੀ ਪਲਟ ਜਾਣੀ ਆ ਕੱਲ ਨੂੰ ਕੋਈ ਨਹੀਂ ਬਚਣਾ ਬੜਾਈ ਮਾਰਦਾ ਬਾਪੂ ਐ ਕਿਵੇਂ ਪੁੱਜ ਤੂੰ ਉਤਰਤੀ तूने मुझे जरा जरा सी बात पे मारा मारी पिया जाते हैं हमने नहीं रहना यहाँ तू पागल ना बन ते मेरी गल ध्यान नाल सुन जिन्ना पैसा टका ते गहना कट्टा अपने हाथ च कर मैं अज तेनू लैन आऊंगा रात नू 12:30 बजे सच में आप कितने अच्छे हो तू भी बहुत अच्छी है समझ गई ना और तू तो मेरी गाजर गुल्लो है चंगा फोन कट ते मिलते हैं रात नू पहले आप मेरी बात सुनो ध्यान से अलमारी में 5-7 लाख रुपया है कुछ जेवर भी हैं मुझे 5 लाख अच्छा अच्छा मामा जी कैसे हो आप सरदार जी बहुत अच्छे हैं मामा जी मुझे बहुत प्यार करते हैं बहुत ज़्यादा अच्छे हैं मैं क्या बीबला जी किससे गल्ले कर रहे हो मामा जी का फ़ोन था आपके बारे में पूछ रहे थे तो मैंने बोला बहुत अच्छे हैं तुम भी कितने अच्छे हो तुमने हमारी जिंदगी सवार दी वरना हमारी जिंदगी तो बिल्कुल सुननी पड़ी थी कुछ नहीं था जिंदगी में जब से तुम आए हो हमारी जिंदगी तो फूलों से भर दी और हाँ ये पैसे रख लो मैं जरा नहा लूँ फिर बाजार जाएंगे जो कुछ खरीदना है वो खरीद लेना ठीक है चलो मैं तैयार होता हूँ तुम भी तैयार हो जाओ ਰੋਟੀ ਮਰੋ ਭੁੱਖੇ ਮੇਰੇ ਤੋਂ ਨਹੀਂ ਪੱਕਦੇ ਪਰੌਂਠੇ ਮਰ ਜਾ ਕਿਤੇ ਜਾ ਕੇ ਔਤਰਾ ਦਾ ਚੌਣਾ ਉਹ ਤੂੰ ਜਵਾਕਾਂ ਦੇ ਕੋਈ ਗੁੱਸਾ ਕੱਢੀ ਜਾਂਦੀ ਹੈ ਹੈ ਜਵਾਕਾਂ ਨੂੰ ਰੋਟੀ ਦੇ ਹਜੇ ਵਿਆਹ ਹੀ ਹੋਇਆ ਜਦੋਂ ਜਵਾਕ ਹੋਊ ਦੇਖਾਂਗੇ ਕੀ ਦੇਖੇਗਾ ਫਿਰ ਜੇ ਵਿਆਹ ਹੋ ਗਿਆ ਤਾਂ ਜਵਾਕ ਵੀ ਹੋ ਜਾਣੇ ਆ ਬਸ ਤੂੰ ਦੇਖੀ ਜਾਈ ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ
ਸਾਨੂੰ ਰੋਟੀ ਪਾ ਕੇ ਦੇ ਦੇ, ਪੁੱਠ ਨਾਲ ਜਾਨ ਨਿਕਲੀ ਜਾਂਦੀ ਹੈ। ਤੂੰ ਜਵਾਕਾਂ ਨੂੰ ਰੋਟੀ ਦੇ ਦੇ, ਉਹ ਬਸ ਦੀ ਨਹੀਂ ਇਹਦੇ, ਤੈਨੂੰ ਕਹਿਤਾ ਮੈਂ। ਬਸੰਤ ਉਹਨੂੰ ਮੈਂ ਵੀ ਨਹੀਂ ਦਿੰਦੀ, ਕਾਲੇ ਮੂੰਹ ਵਾਲੀ ਨੂੰ। ਪਾਪਾ ਮੰਮੀ ਇੰਨੇ ਗੁੱਸੇ 'ਚ ਕਿਉਂ ਰਹਿੰਦੇ ਆ? ਮੈਦਾ ਲੁੱਟਿਆ ਗਿਆ ਲੋਕੋ। ਆਏ ਓਏ ਬਾਪੂ, ਓਏ ਸਾਰਾ ਕੁਝ ਲੈ ਗਈ ਲੁੱਟ ਕੇ, ਓਏ ਉਹ ਮੈਦਾ ਲੁੱਟਿਆ ਗਿਆ, ਓਏ ਜਾੜ ਗਈ, ਓਏ ਬਾਪੂ ਲੈ ਲਿਆ ਸਵਾਦ ਹੁਣ। ਬੜਾ ਸਮਝਾਇਆ ਸੀ ਤੈਨੂੰ, ਤੂੰ ਮੰਨੀ ਆ ਸਾਡੀ, ਰੋ ਬਹਿ ਕੇ ਹੁਣ ਕਰਮਾਂ ਨੂੰ। ਧੋਬੀ ਦਾ ਕੁੱਤਾ ਨਾ ਕਰਦਾ ਨਾ ਕਾੜਦਾ, ਬਾਲ ਲਿਆ ਇੱਕ ਦੇ ਦੀਵਾ, ਅੱਖ ਮੁੱਲ ਦੀ ਤੀਵੀਂ ਲਿਆਊਗਾ ਜੱਟ। ਕਰ ਦੁਖਦਾ ਪੈਰਾ ਆ ਗਿਆ ਪੁੱਤਰਾ, ਧਰਤੀ ਪਲਟ ਜਾਣੀ ਹੈ, ਦੁਨੀਆਂ 'ਚੋਂ ਚੰਗੇ ਬੰਦਿਆਂ ਦੀ ਗਿਣਤੀ ਘਟਦੀ ਜਾ ਰਹੀ ਹੈ ਤੇ ਮੰਦੇ ਬੰਦਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਓ ਪੁੱਤਰ, ਤੁਸੀਂ ਸਾਰੇ ਮੇਰੇ ਕੋਲ ਆਓ ਇੱਥੇ, ਪੁੱਤ ਨੇਕ, ਮੈਨੂੰ ਥੋੜਾ ਜਿਹਾ ਠੀਕ ਹੋ ਜਾਣ ਦੇ, ਮੈਂ ਲਿਆਉਂਗਾ ਤੇਰੇ ਵਾਸਤੇ ਰਿਸ਼ਤਾ। ਇਹ ਵੰਡੀਆਂ ਪੌਣੀਆਂ ਛੱਡ ਦੋ ਘਰਾਂ 'ਚ, ਸ਼ਰਾਬ ਪੀਣੀ ਛੱਡ ਦੋ, ਜਿਹੜੇ ਉਂਗਲੀਆਂ 'ਤੇ ਤੁਹਾਨੂੰ ਨਚਾਉਂਦੇ ਨੇ, ਖੁਦ ਗਰਜ ਲੋਕਾਂ ਦੇ ਹੱਥਾਂ 'ਚ ਖੇਡਣਾ ਛੱਡ ਦੋ ਪੁੱਤ, ਮੈਂ ਆਪ ਰਿਸ਼ਤਾ ਲਿਆਉਂ ਤੇਰੇ ਵਾਸਤੇ। ਹਾਂ ਠੀਕ ਆ ਬਾਪੂ, ਮੈਂ ਗਲਤ ਲੋਕਾਂ ਦੇ ਧੱਕੇ ਚੜ ਗਿਆ ਸੀ, ਮੈਂ ਤੁਹਾਨੂੰ ਬੜਾ ਦੁਖੀ ਕੀਤਾ। ਕੋਈ ਗੱਲ ਨਹੀਂ ਪੁੱਤਰਾ। ਛੋਟੇ ਭਾਈ, ਮੈਂ ਤੇਰਾ ਵੀ ਗੁਨਾਹਗਾਰ ਹਾਂ, ਭਾਬੀ ਜੀ ਤੁਸੀਂ ਮੈਨੂੰ ਮਾਫ਼ ਕਰ, ਬਹੁਤ ਵੱਡੀ ਗਲਤੀ ਹੋ ਗਈ, ਬਹੁਤ ਵੱਡੀ ਗਲਤੀ ਹੋ ਗਈ। ਕੋਈ ਨਾ, ਤੂੰ ਵੱਡਾ ਭਾਈ ਹੈ ਮੇਰਾ। ਉਹ ਕਹਿੰਦੇ ਨੇ ਨਾ ਸਿਆਣੇ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਨਹੀਂ ਬਾਈ, ਉਹਨੂੰ ਨੇਕਾ ਕਹਿੰਦੇ ਨੇ। ਉਹ ਨਿੱਕਿਆ ਤੇ ਨੇਕਿਆ ਦੋਵੇਂ ਭਾਈ ਰਲ ਕੇ ਰਹੋ ਯਾਰ, ਤੁਸੀਂ ਲੁੱਟੇ ਗਏ ਸੀ ਦੋਵੇਂ ਭਰਾ ਤੁਸੀਂ, ਉਹਨਾਂ ਹੱਥਾਂ ਨਾਲੇ ਮੈਂ ਕੰਧ ਕਰਵਾ ਕੇ ਗਿਆ ਸੀ, ਅੱਜ ਮੈਂ ਉਹਨਾਂ ਹੱਥਾਂ ਦੇ ਨਾਲ ਤੁਹਾਡੀ ਕੰਧ ਨੂੰ ਢਾ ਰਿਹਾ। ਹੁਣ ਤੁਸੀਂ ਮੈਨੂੰ ਇਹ ਦੱਸੋ, ਤੁਹਾਡੇ ਤੋਂ ਪੈਸੇ ਕੌਣ ਲੈ ਕੇ ਗਿਆ ਸੀ? ਪੈਸੇ ਤਾਂ ਮੇਰੇ ਤੋਂ ਗੇਲਾ ਅਤੇ ਚਰਨਾ ਹੀ ਲੈ ਗਏ ਸੀ,
ਗੇਲਾ ਤੇ ਚਰਨਾ ਉਹ ਚਰਨਿਆ ਤੈਨੂੰ ਸ਼ਰਮ ਨਹੀਂ ਆਈ ਪਿੰਡ ਦੇ ਵਿੱਚ ਕਾਲੀਆਂ ਕਰਤੂਤਾਂ ਕਰਦੇ ਨੂੰ ਵਾਪਸ ਕਰ ਦੇਗੇ ਜੀ ਚਲੋ ਪਿੰਡ ਤੋਂ ਬਾਹਰ ਤੁਸੀਂ ਪਿੰਡ ਦੇ ਵਿੱਚ ਅਹੀਆਂ ਜਾਂ ਗੰਦੀਆਂ ਹਰਕਤਾਂ ਕਰਦੇ ਹੋ ਹੁਣ ਮਾਫ਼ ਕਰ ਦਿਓ ਜੀ ਸਰਪੰਚ ਸਾਹਿਬ ਅਸੀਂ ਮਾਫ਼ੀ ਮੰਗਦੇ ਹਾਂ ਸਾਤੋਂ ਗਲਤੀ ਹੋ ਗਈ ਸਾਰੇ ਪੈਸੇ ਹੁਣ ਇਹਨਾਂ ਦੇ ਪੈਸੇ ਵਾਪਸ ਕਰੋ ਕਰ ਦਿੰਦੇ ਹਾਂ ਜੀ ਉਹ ਚਲੋ ਨਿੱਕਿਆ ਅਤੇ ਨੇਕਿਆ ਤੁਹਾਡੇ ਦੋਵਾਂ ਭਾਈਆਂ ਦੇ ਪੈਸੇ ਵਾਪਸ ਆਉਣਗੇ ਜੇ ਨਾ ਇਹ ਤਾਂ ਮੈਨੂੰ ਦੱਸਿਓ ਅੱਜ ਦੋਵੇਂ ਭਾਈਆਂ ਨੇ ਤੁਸੀਂ ਮਿਲ ਕੇ ਰਹਿਣਾ ਯਾਰ ਮਾਂ ਪਿਓ ਦੀ ਸੇਵਾ ਕਰਨੀ ਹੈ ਔਰ ਜੋ ਮਾਂ ਪਿਓ ਦੀ ਸੇਵਾ ਉਹਦਾ ਫਲ ਬਹੁਤ ਹੀ ਮਿੱਠਾ ਔਰ ਜਿੰਨੀ ਸੇਵਾ ਤੁਸੀਂ ਮਾਂ ਪਿਓ ਦੀ ਕਰ ਲਈ ਜਿਹੀ ਜੀ ਮਾਂ ਪਿਓ ਦੀ ਸੇਵਾ ਕਰ ਲਈ ਜਿਹੀ ਜੀ ਰੱਬ ਦੀ ਸੇਵਾ ਕਰ ਲਈ ਇੱਕ ਬਰਾਬਰ ਹੈ ਭਾਈ ਜੀ ਨੂੰ ਬਾਲੀ ਅੱਗ ਲੱਗੀ ਸੀ ਅੱਡ ਹੋਣ ਦੀ ਅਸੀਂ ਤਾਂ ਬਥੇਰੇ ਤਰਲੇ ਕੀਤੇ ਹੱਥ ਵੀ ਜੋੜੇ ਪਰ ਜੂ ਨਹੀਂ ਸਰ ਕੀ ਦੇ ਕੰਮ ਤੇ ਉਹ ਤੂੰ ਛੱਡ ਹੁਣ ਬਸ ਰਹਿਣ ਦੇ ਮੈਥੋਂ ਭੁੱਲ ਹੋ ਗਈ ਜੀ ਮੈਂ ਚਰਨੇ ਤੇ ਗੇਲੇ ਦੀਆਂ ਗੱਲਾਂ 'ਚ ਆ ਗਿਆ ਉਹ ਜਵਾਕੂ ਆ ਜਾਓ ਸਾਲੇ ਤੁਸੀਂ ਤਾਂ ਮੇਰੇ ਹੀ ਹੋ